वाहिगुरु जी का खालसा वाहिगुरु जी की फतेह। प्यारे दर्शकों, सिख चैनल की समुची टीम पहुंची है इस वक्त बन कटुआ नेपाल, जिथे के गुरद्वारा साहब बन रहा है। वाहिगुरु जी का खालसा वाहिगुरु जी की फतेह। प्यारे दर्शकों, इस मेन हाल जिथे कि जगदी जोत चवरतस दे मालक साहब श्री गुरु ग्रंथ साहब इत्थे प्रकाश होणगे। ये है थड़ा साहब, ये है 8x8 का थड़ा साहब, बड़ा वड्डा थड़ा साहब है। इहदे नाल ही परली साइड ते 7x7 का जिहड़ा है वह स्टेज बनेगी, जिथे कि गुरु दा हर जस गुरु दे कीर्तनीए कथावाच कथा करया करनगे। अते आप वेख रहे जे कि विंडो भी जिहड़ियां सारियां लग चुकियां हन, अते सीसे पैण वाले हैं, ये भी अज पलक पै जाने हैं। इलैक्ट्रिसिटी बिजली का काम भी जिहड़ा है बड़ी स्पीड दे नाल हो रहा है। 7-8 मिस्त्री बिजली वाले लगे हैं, टॉप वन का जिहड़ा मटीरियल लाया जा रहा है। अते हर एक काम बड़ा जिहड़ा है सवार ढवार के जिहड़ा है वो किया जा रहा है, अते बड़ी स्पीड दे नाल जिहड़े हैं वो काम हो रहा है। हुण तुहानूं विखालदे हाँ कि किस तरह ट्रैक्टर ट्रालियां भी जिहड़े हैं ओ आ रहे हैं, तो बहुत चार दीवारी जिहड़ी है स्पीड दे नाल हो रही है। सो आओ तुहानूं विखालदे हाँ जी। सो प्यारे दर्शको, आप नूं दिखा लिया कि हाल थड़ा साहब स्टेज, अते आप वेख रहे जे आ मेरे खब्बे बने बहुत वड्डा रूम है जिहदे विच कि 10-15 बैड जिहड़े हैं वो लग सकते हैं यात्रुओं वास्ते। तो मेरे पिछले बन्ने रसोई है, बहुत ही आलीशान काम हो रहा है, टाइलां बहुत ही वधिया जिहड़ियां वो लगियां हन, अते वड्डा बहुत गाड़ी हाल दे बड़ा वड्डा वरांडा है, अते काम बड़ी स्पीड नाल हो रहा है, काम स्टैंडर्ड दा हो रहा है। अते आप वेख रहे जे कि इलैक्ट्रिसिटी वाले भी जिहड़े कल आए सन अज फिर आ रहे हैं, अते स्विच A1 जिहड़ा नेपाल दा विच सब तो वड्डी क्वालिटी है वो काम कराया है। हर एक काम बहुत ही सुचजे ढंग नाल बहुत ही वधिया, अते सब तो महंगे जिहड़ी चीज़ है वो लाई है, क्योंकि गुरु घर दा काम है गुरु प्यारियो। सो तां कि आने वाले लंबे समय तक हर एक काम चल सके, अते संगतां वर्ल्ड विच वसदियां संगतां जिन्हां ने सेवा की है तन मन धन दे नाल उहनां नूं आसीसां देंदियां रहन। सो मैं इत्थे ही समाप्ति करदा हाँ। जगतार सिंह निजर कैमरामैन सतर नाम सिंह दे नाल बन कटुआ नेपाल, वाहिगुरु जी का खालसा वाहिगुरु जी की फतेह। प्यारे दर्शकों, ये बाथरूम बनाए नाल शावर रूम बनाया, बहुत वधिया काम किया है आप वेख रहे जे। तो मिस्त्री भी जिहड़े हैं, रात मीह पै गया सी वह भी जिहड़े हैं वह भी आ रहे हैं, अते गीजर भी इत्थे जिहड़ा है वह फिट हो जाऊगा, ता कि सारे इत्थे जिहड़े हैं संगतां इशनान पानी कर सकन। अते बहुत ही हर एक काम जिहड़ा है वो स्टैंडर्ड दा कीता है, तो बड़ा खुला डुला काम कीता है। होर भी जे गुरु ने कृपा की तो आ जगह जिहड़ी है प्यारे दर्शको ये सरोवर बनने लई रखी गई है, इत्थे सरोवर बनेगा ते नेपाल तो लोग आण के वेख्या करनगे कि गुरद्वारा बनिया है, इस सरोवर की जगह रखी है। आ सारी जगह आ तुसीं वेख रहे जे सिख चैनल की अख दे नाल, आ सारी जगह जिहड़ा इत्थे स्कूल बनना है, बहुत वधिया आलीशान स्कूल बनेगा, क्योंकि अपने कोल जगह बड़ी खुली है। आम कनेडा दे विच गए हाँ, अते जिथे भी स्कूल है नाल गुरद्वारा है। सो इह संगतां दे सहयोग दे नाल बड़ा वड्डा परउपकार है, विद्या विचारी तां परउपकारी, यह भी एक बड़ा वड्डा गुरु प्यारिओ तुसीं सहयोग दे रहे हो सिख चैनल नूं, तां कि सियाणे कहिंदे हन कि जिहड़ी विद्या है यह तीसरी अख हुंदी है। जिन्नी मर्जी प्रॉपर्टी है किसान की, जिन्नी मर्जी जमीन है वह वंडी जा सकती है बच्चों के, पर जिहड़ी पढ़ाई है इहनूं कोई वंड नहीं सकता। सो ये आप नूं विखा रहे हाँ कि किस तरह आ जिहड़ियां हन ईटां, आ नीह है चार दीवारी दी जिहड़ी है, ये भी एक दो दिन दे विच जिहड़ी आ वो कंप्लीट हो जाऊगी।
ਅਸੀਂ ਵੀ ਜਿੱਦਣ ਦੇ ਇੱਥੇ ਆਏ ਹਾਂ ਗੁਰੂ ਪਿਆਰਿਓ ਅਸੀਂ ਵੀ ਰਾਤ ਦਿਨ ਇੱਥੇ ਬਾਲਟੀਆਂ ਦੀ ਸੇਵਾ ਕਰ ਰਹੇ ਹਾਂ ਇੱਟਾਂ ਦੀ ਸੇਵਾ ਕਰ ਰਹੇ ਹਾਂ ਬਜਰੀ ਦੀ ਸੇਵਾ ਸਿੱਖ ਚੰਦ ਦੀ ਟੀਮ ਜਿਹੜੀ ਹੈ ਰਾਤ ਦਿਨ ਕਰ ਰਹੀ ਹੈ ਸੋ ਪਿਆਰੇ ਦਰਸ਼ਕੋ ਤੁਸੀਂ ਵੇਖ ਰਹੇ ਜੇ ਮੇਰੇ ਪਿਛਲੇ ਬੰਨੇ ਇਹ ਜਿਹੜੇ ਮਿਸਤਰੀ ਹਨ 10-15 ਮਿਸਤਰੀ ਲੱਗੇ ਹਨ ਵੇਖ ਰਹੇ ਜੇ ਕਿ ਕਿੰਨੀ ਤਕੜੀ ਲੇਬਰ ਲੱਗੀ ਹੈ ਟਰੈਕਟਰ ਵੇਖ ਰਹੇ ਜੇ ਕਿ ਕਿੰਨੀ ਸਪੀਡ ਦੇ ਨਾਲ ਇੱਟਾਂ ਲਿਆ ਰਹੇ ਹਨ ਇਹ ਬਾਹਰ ਦੀ ਚਾਰ ਦੀਵਾਰੀ ਹੈ ਗੁਰਦੁਆਰੇ ਦੀ ਜਿਹੜੀ ਕਿ ਤਕਰੀਬਨ ਕੱਲ੍ਹ ਪਰਸੋਂ ਤੱਕ ਜਿਹੜੀ ਹੈ ਇਹ ਖਤਮ ਹੋ ਜਾਣੀ ਹੈ ਅਤੇ ਬੜਾ ਵੱਡਾ ਗੇਟ ਲੱਗਣਾ ਹੈ ਐਲੀਸ਼ਾਨ ਕਿਉਂਕਿ ਇੱਕ ਇੱਕ ਦੀ ਥਾਂ 12-12 ਮਿਸਤਰੀ ਲੱਗੇ ਹਨ 5-5 ਲੇਬਰ ਦੀ ਜਗ੍ਹਾ 20-25 ਜਿਹੜੀ ਹੈ ਲੇਬਰ ਲੱਗੀ ਆ ਅਤੇ ਕੰਮ ਕਿਉਂ ਨਾ ਜਲਦੀ ਹੋਊਗਾ ਕਿਉਂਕਿ ਦਿਨ ਵੀ ਛੇਤੀ ਆ ਗਿਆ ਹੈ ਅੱਜ 13 ਤਰੀਕ ਹੈ 10 ਦਿਨ ਰਹਿ ਗਏ ਹਨ ਅਤੇ 4 ਦਿਨ ਦੇ ਵਿੱਚ ਇਹ ਜਿਹੜਾ ਕੰਮ ਕੰਪਲੀਟ ਕਰਨਾ ਹੈ ਉਹ ਸਾਹਮਣੇ ਤੁਸੀਂ ਵੇਖ ਰਹੇ ਜੇ ਨਿਸ਼ਾਨ ਸਾਹਿਬ ਅੱਜ ਤੋਂ 3 ਦਿਨ ਨੂੰ ਨਿਸ਼ਾਨ ਸਾਹਿਬ 80 ਫੁੱਟ ਜਿਹੜਾ ਹੈ ਲਹਿਰਾਊਗਾ ਅਤੇ ਪਤਾ ਲੱਗੂਗਾ ਪੂਰੇ ਇੱਕ ਵਾਰ ਨੇਪਾਲ ਦੇ ਵਿੱਚ ਕਿ ਇਹ ਵਰਲਡ ਵਿੱਚ ਵੱਸਦੀਆਂ ਨਾਨਕ ਨਾਮ ਲੇਗਾ ਸਿੱਖ ਸੰਗਤਾਂ ਨੇ ਸਿੱਖ ਚੈਨਲ ਏਡ ਦੇ ਸਹਿਯੋਗ ਦੇ ਨਾਲ ਨਿਸ਼ਾਨ ਸਾਹਿਬ ਜਿਹੜਾ ਹੈ ਇਹ ਲਹਿਰਾ ਰਿਹਾ ਹੈ ਅਤੇ ਗੁਰਦੁਆਰਾ ਵੀ ਬੜਾ ਅਲੀਸ਼ਾਨ ਜਿਹੜਾ ਬਣ ਰਿਹਾ ਹੈ ਵਾਹਿਗੁਰੂ ਕਰੇ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਵੀ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ ਜਿਨ੍ਹਾਂ ਨੇ ਆਪਣੀ ਮਾਇਆ ਸਫਲ ਕੀਤੀ ਹੈ ਮਾਲਕ ਉਹਨਾਂ ਦੀਆਂ ਮਨੋ ਭਾਵਨਾ ਪੂਰੀਆਂ ਕਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਮੈਂ ਹਾਂ ਜਗਤਾਰ ਸਿੰਘ ਨਿੱਜਰ ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਬਨ ਕਟੂਆ ਨੇਪਾਲ ਦੀ ਧਰਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਆਪਣੇ 2-4 ਦਿਨ ਰਹਿੰਦੇ ਹਨ ਵੱਧ ਤੋਂ ਵੱਧ ਸੇਵਾ ਕਰੋ ਇੱਕ ਵਾਰ 00044-121-380-1050 'ਤੇ ਫੋਨ ਘੁਮਾ ਦਿਓ ਤਾਂ ਕਿ ਮੈਨੂੰ ਵੀ ਤੁਹਾਡੇ ਛੋਟੇ ਜੇ ਇੱਕ ਸੇਵਕ ਨੂੰ ਛੋਟੇ ਵੀਰ ਨੂੰ ਵੀ ਮਾਣ ਹੋਵੇ ਕਿ ਇਹਨਾਂ ਨੇ ਫਿਲਮ ਵੇਖੀ ਅਤੇ ਉਸੇ ਵੇਲੇ ਸਿੱਖ ਚੈਨਲ 'ਤੇ ਫੋਨ ਖੜਕਣ ਡੈ ਪਏ ਉੱਥੋਂ ਮੈਨੂੰ ਫੋਨ ਆਵੇ ਮੇਰਾ ਵੀ ਹੌਸਲਾ ਵਧੇ ਇਹ ਤਾਂ ਸਭ ਤੁਹਾਡੇ ਸਹਿਯੋਗ ਸਦਕਾ ਹੈ ਦਾਸ ਵਰਲਡ ਦੇ ਕੋਨੇ ਕੋਨੇ ਦੇ ਵਿੱਚ ਜਾਂਦਾ ਹੈ ਸੰਤਾਂ ਨਵਾਜ਼ਦੀਆਂ ਸਿੱਖ ਚੈਨਲ ਨੂੰ ਸਿੱਖ ਚੈਨਲ ਦਾ ਬੜਾ ਵੱਡਾ ਸਤਿਕਾਰ ਕਰਦੀਆਂ ਹਨ ਬਹੁਤ ਮਾਣ ਕਰਦੀਆਂ ਅੱਖਾਂ ਦੇ ਵਿੱਚੋਂ ਖੁਸ਼ੀ ਦੇ ਨਾਲ ਹੰਝੂ ਆ ਜਾਂਦੇ ਹਨ ਸੋ ਹੁਣ ਵੀ ਤੁਸੀਂ ਜਦੋਂ ਵੀ ਇਹ ਤੁਸੀਂ ਫਿਲਮ ਵੇਖਣੀ ਹੈ ਉਸੇ ਵੇਲੇ ਆਪਣਾ ਜਿਹੜਾ ਹੈ ਦਸਵੰਦ ਜ਼ਰੂਰ ਕੱਢ ਲਓ ਗੁਰੂ ਪਿਆਰੇ ਇਹੋ ਜਿਹੇ ਮੌਕੇ ਵਾਰ ਵਾਰ ਨਹੀਂ ਮਿਲਦੇ ਸੋ ਜਿਨ੍ਹਾਂ ਨੇ ਦਸਵੰਦ ਕੱਢਿਆ ਹੈ ਉਹਨਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨਹੀਂ ਕੱਢਿਆ ਉਹਨਾਂ ਦੀ ਵੀ ਅਰਦਾਸ ਕਰਦੇ ਹਾਂ ਸੋ ਸਾਰਿਆਂ ਨੇ ਆਪਾਂ 25 ਤਰੀਕ ਨੂੰ ਅਰਦਾਸ ਦੇ ਵਿੱਚ ਸ਼ਾਮਿਲ ਹੋਣਾ ਹੈ ਘਰ ਬੈਠਿਆਂ ਹੀ ਰਜਾਈਆਂ ਦੇ ਵਿੱਚ ਹੀ ਤੁਸੀਂ ਜਿਹੜਾ ਹੈ 3 ਦਿਨ ਲਾਈਵ ਪ੍ਰੋਗਰਾਮ ਚੱਲਣਾ ਹੈ ਅਤੇ ਬੜੇ ਚਾਵਾਂ ਦੇ ਨਾਲ ਖੁਸ਼ੀਆਂ ਦੇ ਨਾਲ ਵੇਖਣਾ ਕਿ ਤੁਹਾਡਾ ਨਿੱਕਾ ਨਿੱਕਾ ਪੈਸਾ ਜਿਹੜਾ ਹੈ ਲਾ ਕੇ ਕਿਸ ਤਰ੍ਹਾਂ ਬਨ ਕਟੂਆ ਦੇ ਨੇਪਾਲ ਦੇ ਲੋਕ ਤੁਹਾਨੂੰ ਅਸੀਸਾਂ ਦੇ ਰਹੇ ਹਨ ਵੱਧ ਤੋਂ ਵੱਧ ਸੇਵਾ ਕਰੀਏ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ। ਸੋ ਸਾਡੇ ਨਾਲ ਪਿਆਰੇ ਦਰਸ਼ਕੋ ਬਾਬਾ ਜੀ ਵੀ ਜੁੜੇ ਹਨ ਭਾਈ ਸਾਹਿਬ ਭਾਈ ਗੁਰਜੰਟ ਸਿੰਘ ਜਿਹੜੇ ਕਿ ਬੱਚਿਆਂ ਨੂੰ ਪੰਜਾਂ ਬਾਣੀਆਂ ਦਾ ਅਭਿਆਸ ਕਰਾਉਂਦੇ ਹਨ ਮੂਲ ਮੰਤਰ ਦਾ ਅਭਿਆਸ ਕਰਾਉਂਦੇ ਹਨ। ਬਾਬਾ ਜੀ ਤੁਸੀਂ ਕਿਹੜੀਆਂ ਕਿਹੜੀਆਂ ਬਾਣੀਆਂ ਸਿਖਾਲੀਆਂ? ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਇਹ ਨੰਨੇ ਮੁੰਨੇ ਬੱਚੇ ਜੋ ਕਿ ਗੁਰਮਤਿ ਦੀ ਕਲਾਸ ਵਿੱਚ ਆਉਂਦੇ ਨੇ, ਇਹਨਾਂ ਬੱਚਿਆਂ ਨੂੰ ਪਹਿਲਾਂ ਤਾਂ ਪੰਜਾਬੀ ਨਾਲ ਜੋੜਨ ਦਾ ਉਪਰਾਲਾ ਕੀਤਾ ਜਾਂਦਾ ਹੈ। ਪੰਜਾਬੀ ਦੀ ਭਾਸ਼ਾ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਗੁਰਮਤਿ ਦੀ ਕਲਾਸ ਦੀ ਗੱਲ ਆਉਂਦੀ ਹੈ ਤਾਂ ਇਹਨਾਂ ਬੱਚਿਆਂ ਨੂੰ ਜਿਸ ਤਰ੍ਹਾਂ ਮੂਲ ਮੰਤਰ ਹੋ ਗਿਆ ਅਤੇ ਜਪਜੀ ਸਾਹਿਬ ਦਾ ਪਾਠ, ਅਰਦਾਸ ਅਤੇ ਰਹਿ ਰਾਸ, ਕੀਰਤਨ ਸੋਹਲਾ, ਇਹਨਾਂ ਬਾਣੀਆਂ ਦੇ ਨਾਲ ਇਹਨਾਂ ਨੂੰ ਸਿਖਾਇਆ ਜਾ ਰਿਹਾ ਹੈ ਅਤੇ ਜੋ ਕੰਮ ਕਰਵਾਇਆ ਜਾ ਰਿਹਾ ਹੈ ਤਕਰੀਬਨ ਪੰਜਾਬੀ ਭਾਸ਼ਾ ਦੇ ਨਾਲ ਹੀ ਇਹਨਾਂ ਨੂੰ ਕੰਮ ਕਰਵਾਇਆ ਜਾ ਰਿਹਾ ਹੈ। ਬਾਬਾ ਜੀ ਕੀਰਤਨ ਵੀ ਤੁਸੀਂ ਸਿਖਾ ਰਹੇ? ਹਾਂ, ਮੈਂ ਗੁਰਬਾਣੀ ਕੀਰਤਨ ਦਾ ਬੱਚਿਆਂ ਨੂੰ ਸਿਖਾ ਰਿਹਾ ਜੋ ਕਿ ਆਉਣ ਵਾਲੇ ਸਮੇਂ ਵਿੱਚ ਬੱਚੇ ਇੱਥੋਂ ਦੀ ਜਨਰੇਸ਼ਨ ਗੁਰਬਾਣੀ ਨਾਲ ਜੁੜੇ, ਗੁਰਬਾਣੀ ਕੀਰਤਨ ਨਾਲ ਜੁੜੇ, ਗੁਰੂ ਸਾਹਿਬ ਦੇ ਆਦੇਸ਼ ਨਾਲ ਜੁੜੇ। ਅਤੇ ਇਹੀ ਸਾਡਾ ਆਸ਼ਾ ਹੈ ਕਿ ਇਹਨਾਂ ਬੱਚਿਆਂ ਨੂੰ ਜੋੜਿਆ ਜਾਵੇ ਗੁਰਬਾਣੀ ਕੀਰਤਨ ਦੇ ਨਾਲ ਅਤੇ ਆਉਣ ਵਾਲੇ ਸਮੇਂ ਵਿੱਚ ਇਹ ਬੱਚੇ ਗੁਰਮਤਿ ਦੀ ਵਿੱਦਿਆ ਲੈ ਕੇ ਆਪਣੀ ਜ਼ਿੰਦਗੀ ਵਿੱਚ ਅਗੇਰੀਆਂ ਪਲਾਂਗਾ ਪੁੱਟਣ। ਸੋ ਪਿਆਰੇ ਦਰਸ਼ਕੋ, ਬਾਬਾ ਜੀ ਨੇ ਦੱਸਿਆ ਜਿਸ ਤਰ੍ਹਾਂ ਕਿ ਗੁਰਦੁਆਰੇ ਵਰਲਡ ਦੇ ਵਿੱਚ ਬੜਾ ਸੋਨਾ ਲੱਗ ਰਿਹਾ ਹੈ, ਬੜੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ ਹਨ, ਪਰ ਜੇ ਇਹਨਾਂ ਨੂੰ ਕੋਈ ਸਾਂਭਣ ਵਾਲਾ ਹੀ ਨਹੀਂ ਰਿਹਾ, ਕਿਉਂਕਿ ਕ੍ਰਿਸਚੀਅਨ ਵੀਰਾਂ ਦੇ ਵਰਲਡ ਦੇ ਵਿੱਚ ਜਿਹੜੇ ਹਨ ਗਿਰਜਾਘਰ ਬਣੇ ਸਨ, ਅੱਜ 80% ਜਿਹੜੇ ਉਹਨਾਂ 'ਤੇ ਆਪਣੇ ਸਿੱਖ ਜਿਹੜੇ ਆ ਸੰਗਤਾਂ ਨੇ ਉਹ ਲੈ ਕੇ ਅਤੇ ਉੱਥੇ ਗੁਰਦੁਆਰੇ ਬਣਾਏ ਹਨ। ਕਿਤੇ ਸਾਡੇ ਨਾਲ ਵੀ ਉਹ ਹਾਲ ਨਾ ਹੋਵੇ, ਸਾਡਾ ਇਹ ਜਿਹੜੇ ਬੱਚੇ ਸਾਡੇ ਫਿਊਚਰ, ਇਹਨਾਂ ਨੂੰ ਸਾਂਭਣਾ ਹੈ, ਇਹਨਾਂ ਦੇ ਹੱਥ ਵਾਗਡੋਰ ਹੋਣੀ ਹੈ। ਜੇ ਪੰਜਾਬੀ ਨਾ ਪੜ੍ਹਨਗੇ ਗੁਰੂ ਗ੍ਰੰਥ ਸਾਹਿਬ ਤੋਂ ਵੱਖਰੀ ਗੱਲ, ਗੁਟਕਾ ਸਾਹਿਬ ਤੋਂ ਕੌਣ ਪਾਠ ਕਰੂਗਾ, ਕੌਣ ਸਾਡੇ ਗੁਰਦੁਆਰੇ ਸੰਭਾਲੂਗਾ। ਸੋ ਇਹ ਸਿੱਖ ਚੈਨਲ ਨੇ ਉਪਰਾਲਾ ਕੀਤਾ ਹੈ ਅਤੇ ਇੱਥੇ ਬਨਕਟੂਆ ਦੇ ਵਿੱਚ ਬੱਚੇ ਜਿਹੜੇ ਹਨ ਕੀਰਤਨ ਪੰਜਾਂ ਬਾਣੀਆਂ ਦੇ ਪਾਠ ਵੀ ਸਿੱਖ ਰਹੇ ਹਨ। ਆਓ ਬੱਚਿਆਂ ਦੇ ਨਾਲ ਆਪਾਂ ਰੂਬਰੂ ਨੇ, ਬੱਚਿਓ ਸਾਰਿਆਂ ਨੇ ਸਭ ਤੋਂ ਗੱਜ ਵੱਜ ਕੇ ਫਤਿਹ ਇਕੱਠਿਆਂ ਬੁਲਾਉਣੀਆਂ, ਜ਼ੋਰ ਸੀ ਵਾਹਿਗੁਰੂ ਜੀ ਕਾ ਖਾਲਸਾ। ਸੋ ਇਹ ਹਨ ਨੰਨੇ ਮੁੰਨੇ ਬੱਚੇ। ਬੇਟਾ ਤੂੰ ਕੀ ਜਾਣਦਾ ਵਾਂ? ਅਰਦਾਸ ਜਾਣਦਾ ਹੂੰ ਔਰ ਜਪਜੀ ਸਾਹਿਬ ਕਾ ਪਾਠ ਔਰ ਪੰਜ ਪਿਆਰੇ ਕਾ ਨਾਮ, ਚਾਰ ਸਾਹਿਬਜ਼ਾਦੇ ਕਾ ਨਾਮ ਔਰ ਪੰਜ ਤਖਤ ਕਾ ਨਾਮ। ਵਾਹ ਜੀ ਵਾਹ, ਵਾਹ ਜੀ ਵਾਹ। ਸ਼ਾਬਾਸ਼ ਆ ਪਿਆਰੀਓ ਸੰਗਤੋ, ਜਿਹਨਾਂ ਤੁਸੀਂ ਇੰਨਾ ਸਹਿਯੋਗ ਦਿੱਤਾ, ਮਾਇਆ ਦਿੱਤੀ ਆ ਅਤੇ ਬੱਚਿਆਂ ਦੇ ਭਵਿੱਖ ਜਿਹੜੇ ਬਣਾਤੇ ਆ, ਜਿਹੜੇ ਕਿ ਬੱਚੇ ਪੰਜਾਬੀ ਬੋਲਣ ਦਾ ਇੱਕ ਅੱਖਰ ਨਹੀਂ ਸੀ ਜਾਣਦੇ, ਜਿਨ੍ਹਾਂ ਨੂੰ ਪਤਾ ਨਹੀਂ ਸੀ ਉੜਾ ਉੜਾ ਕੀ ਹੁੰਦਾ, ਅਤੇ ਅੱਜ ਉਹ ਤੁਹਾਡੇ ਸਾਹਮਣੇ ਹੈ, ਮੈਨੂੰ ਦੱਸਣ ਦੀ ਲੋੜ ਨਹੀਂ। ਤੋ ਪੰਜਾਂ ਪਿਆਰਿਆਂ ਦੇ ਕੀ ਨਾਮ ਹੈ? ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੁਹੱਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਵਾਹਿਗੁਰੂ ਜੀ। ਔਰ ਉੜਾੜਾ? ਉੜਾ ਏੜਾ ਇੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਕੱਗਾ ਅੰਗਾ ਚੱਚਾ ਛੱਛਾ ਜੱਜਾ ਚੱਜਾ ਈਆਂ ਟੈਂਕਾ ਠੱਠਾ ਡੱਡਾ ਟੱਡਾ ਨਾਲਾ ਥੱਥਾ ਥੱਥਾ ਦੱਦਾ ਤੱਦਾ ਨਾਨਾ ਪੱਪਾ ਪੱਪਾ ਬੱਬਾ ਪੱਬਾ ਮੰਮਾ ਯਈਆ ਰਾਰਾ ਲੱਲਾ ਵਾਵਾ ਰਾਣਾ ਸੱਸਾ ਪੈਰ ਬਿੰਦੀ ਸਾਹ ਬੋਲੇ ਕੱਖੇ ਪੈਰ ਬਿੰਦੀ ਖਾ ਬੋਲੇ ਗੱਗੇ ਪੈਰ ਬਿੰਦੀ ਗਾ ਬੋਲੇ ਜੱਜੇ ਪੈਰ ਬਿੰਦੀ ਜਾ ਬੋਲੇ ਪੱਪੇ ਪੈਰ ਬਿੰਦੀ ਖਾ ਬੋਲੇ ਲੱਲੇ ਪੈਰ ਬਿੰਦੀ ਲਾ ਬੋਲੇ। ਸੋ ਖਾਲਸਾ ਫਤਿਹ। ਪਿਆਰੇ ਦਰਸ਼ਕੋ, ਦੱਸਣ ਦੀ ਲੋੜ ਨਹੀਂ ਕਿ ਸਿੱਖ ਚੈਨਲ ਕੀ ਕਰ ਰਿਹਾ ਹੈ, ਜੀ ਦੀ ਜਾਗਦੀ ਸ਼ੀਸ਼ੇ ਵਾਂਗ ਤੁਹਾਨੂੰ ਹਰ ਇੱਕ ਚੀਜ਼ ਦਿਖਾ ਰਿਹਾ। ਸੋ ਬੇਟਾ ਜੀ, ਤੇਰਾ ਕੀ ਨਾਮ ਹੈ? ਮੋਹਿਤ ਸਿੰਘ। ਮੋਹਿਤ ਸਿੰਘ ਜੀ, ਤੂੰ ਕੀ ਜਾਣਦਾ? ਪੰਜ ਚੌਂ ਸਾਹਿਬਿਆਂ ਦੇ ਨਾਂ ਆਉਂਦੇ ਤੈਨੂੰ? ਕੀ ਨਾਮ ਆ ਚਾਰ ਸਾਹਿਬਜ਼ਾਦਿਆਂ ਦੇ? ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਸ਼ਾਬਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਬੇਟਾ, ਤੇਰਾ ਕੀ ਨਾਮ ਆ? ਪ੍ਰੀਤੋ। ਕੀ ਨਾਮ ਹੈ? ਮੇਰਾ ਨਾਮ ਪ੍ਰੀਤ। ਤੋ ਮੂਲ ਮੰਤਰ ਕਾ ਪਾਠ ਸੁਣਾਓ ਇੱਕ ਓਂਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਏਕ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭਉ ਆਕਾਰ ਮੂਰਤ ਅਜੂਨੀ ਸੇ ਪੰਗੁਰ ਜਪ ਆਸ ਜੁਗਾਰ ਸਹਿਪਿਸ ਨਾਨਕ ਕੋਸੀ ਵਿਸਚ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਤੇਰਾ ਕੀ ਨਾਮ ਆ? ਪਰਮੇਸ਼ਵਰ ਸਿੰਘ। ਪਰਮੇਸ਼ਵਰ ਸਿੰਘ ਜੀ, ਤੈਨੂੰ ਕੀ ਆਉਂਦਾ? ਪੰਜ ਤਖਤ ਦਾ ਨਾਮ। ਵਾਹ ਜੀ ਵਾਹ, ਪੰਜਾਂ ਤਖਤਾਂ ਦੇ ਕੀ ਨਾਮ ਆ? ਤਖ਼ਤ ਸ੍ਰੀ ਅਕਾਲ ਤਖ਼ਤ ਸਾਹਿਬ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਤਖ਼ਤ ਸ੍ਰੀ ਹਰਿਮੰਦਰ ਪਟਨਾ ਸਾਹਿਬ, ਤਖ਼ਤ ਸ੍ਰੀ ਦਮਦਮਾ ਸਾਹਿਬ, ਤਖ਼ਤ ਸ੍ਰੀ ਹਜ਼ੂਰ ਸਾਹਿਬ। ਵਾਹ ਜੀ ਵਾਹ, ਵਾਹ ਜੀ ਵਾਹ, ਥੈਂਕ ਯੂ। ਵਾਹਿਗੁਰੂ ਜੀ ਕਾ ਖਾਲਸਾ। ਵਾਹ। ਬੇਟਾ ਤੇਰਾ ਕੀ ਨਾਮ ਹੈ? ਕਿਰਨ ਕੌਰ। ਕਿਰਨ ਕੌਰ ਜੀ, ਕੀ ਆਤਾ ਹੈ? ਪੰਜ ਤਖ਼ਤ ਕੇ ਨਾਮ ਔਰ ਵੋ ਵੀ ਮੂਲ ਮੰਤਰ ਵੀ ਆਤਾ ਹੈ। ਮੂਲ ਮੰਤਰ ਸੁਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਨਿਰਭ ਅਜੂਨੀ ਸੇ ਪੰਗ ਗੁਰ ਪ੍ਰਸਾਦ ਜਪ ਆਸ ਜੁਗਾ ਸਚ ਹੈਪੀ ਸਚ ਨਾਨਕ ਹੋਸੀ ਪੀ ਸਚ ਸੱਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਚੁੱਪੇ ਚੁੱਪ ਨਾ ਹੋਵੇ ਜੇ ਲਾਇ ਰਾਲ ਉਤਾਰ ਭੁਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰਿਆ ਪਾਰ ਸਿਹ ਸਹਿਰ ਪਰ ਲੱਖ ਹੋਵੇ ਤਾਂ ਏਕ ਨਾ ਚੰਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਬੇਟੀ ਸਾਡੇ ਨਾਲ ਨੀਤੂ ਸਿੰਘ, ਜਿਨ੍ਹਾਂ ਨੇ ਕਿ ਤੁਹਾਨੂੰ ਦਿਖਾਲਿਆ ਹੈ ਕਈ ਵਾਰਾਂ ਵਰਲਡ ਦੇ ਵਿੱਚ ਕਿ ਅਰਦਾਸ ਵੀ ਜ਼ਬਾਨੀ ਜਿਹੜੀ ਹੈ ਜਾਣਦੇ ਹਨ, ਪੰਜਾਂ ਪਿਆਰਾਂ ਦੇ ਨਾਂ, ਚੌਂ ਸਾਹਿਬਜ਼ਾਦਿਆਂ ਦੇ ਨਾਂ, ਔਰ ਮੂਲ ਮੰਤਰ ਦਾ ਪਾਠ, ਰਹਿਰਾ ਸਾਹਿਬ ਦਾ ਪਾਠ, ਆ ਉਹਨੇ ਦੇ ਨਾਲ ਰੂਬਰੂ ਨੇ। ਬੇਟਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੇਟਾ ਕਿਹੜੀ ਕਿਹੜੀ ਬਾਣੀ ਜਾਣਦੇ ਆ ਤੁਸੀਂ? ਜਪਜੀ ਸਾਹਿਬ ਦਾ ਸ਼ਬਦ, ਪੰਜ ਤਖਤ ਦਾ ਨਾਮ, ਦਸ ਗੁਰੂ ਦਾ ਨਾਮ, ਚਾਰ ਸਾਹਿਬਜ਼ਾਦਾ ਦਾ ਨਾਮ, ਪੰਜ ਪਿਆਰਿਆਂ ਦਾ ਨਾਮ। ਦਸਾਂ ਗੁਰੂਆਂ ਦੇ ਨਾਮ ਸੁਣਾਓ ਬੇਟਾ। ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਹਰਰਾਜ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਹੈ ਆਪਣੇ ਸੁਣਿਆ ਇਹਨਾਂ ਕੋ। ਬੇਟਾ ਤੇਰਾ ਕੀ ਨਾਮ ਹੈ? ਰਾਜ ਸਿੰਘ। ਹਾਂ ਬੇਟਾ, ਤੁਮੇ ਕਿਆ ਆਤਾ ਹੈ? ਦਸ ਗੁਰੂਓ ਕਾ ਨਾਮ ਆਤਾ ਹੈ, ਪੰਜ ਤਖਤਾਂ ਕੇ ਨਾਮ, ਔਰ ਚਾਰ ਸਾਹਿਬਜ਼ਾਦੇ ਕਾ ਨਾਮ। ਚਾਰ ਸਾਹਿਬਜ਼ਾਦੇ ਕਾ ਨਾਮ ਸੁਣਾਓ ਜ਼ੋਰ ਸੇ। ਬਾਬਾ ਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੁਲਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਵੈਰੀ ਗੁੱਡ, ਵੈਰੀ ਗੁੱਡ। ਔਰ ਬੇਟਾ ਤੇਰਾ ਕੀ ਨਾਮ ਹੈ? ਸਰੀਤਾ ਕੌਰ। ਸਰੀਤਾ ਕੌਰ, ਉਰਾੜਾ ਆਤਾ ਹੈ? ਹਾਂ ਦੇਖੋ, ਔਰ ਕਿਆ ਆਤਾ ਹੈ? ਦਸਾਂ ਗੁਰੂ ਨਾਮ ਔਰ ਤਖਤ ਸ੍ਰੀ। ਤਖਤਾਂ ਦੇ ਨਾਮ ਕਿਆ ਹੈ? ਤਖਤ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਹਰਮਿੰਦਰ ਪਟਨਾ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ। ਸੋ ਪਿਆਰੇ ਦਰਸ਼ਕੋ, ਆਪ ਦੀ ਮਿਸਾਲ ਆਪ ਹਨ, ਅੱਜ ਕੱਲ੍ਹ ਦੱਸਣ ਦੀ ਲੋੜ ਨਹੀਂ, ਸੋਸ਼ਲ ਮੀਡੀਆ ਦਾ ਯੁੱਗ ਹੈ। ਤੁਹਾਡਾ ਮਨ ਖੁਸ਼ ਹੋਵੇਗਾ ਕਿ ਜਦੋਂ ਦਾ ਇੱਕ ਸਾਲ ਹੋ ਗਿਆ ਸਿੱਖ ਚੰਦ ਦੀ ਇੱਥੇ ਟੀਮ ਆਈ ਆ, ਪਿੱਛਾ ਪਰਤ ਕੇ ਪੰਜਾਬ ਵੱਲ ਨਹੀਂ ਵੇਖਿਆ ਗੁਰੂ ਪਿਆਰਿਓ, ਸਿੱਖੀ ਜੋ ਗੁਰੂ ਨਾਨਕ ਦਾ ਮਿਸ਼ਨ ਉਹਨੂੰ ਰਾਤ ਦਿਨ ਫੈਲਾ ਰਹੇ ਹਨ, ਉਹ ਪਿੰਡ ਜਿੱਥੇ ਖੜ੍ਹੇ ਹਾਂ ਬਨਕਟੂਆ ਦੇ ਵਿੱਚ, ਜਿੱਥੇ ਅੱਜ ਤੋਂ 200 ਸਾਲ ਪਹਿਲਾਂ ਸਾਡੇ ਮਹਾਰਾਣੀ ਜਿੰਦਾਂ ਨੇ ਆਣ ਕੇ ਸ਼ਰਨ ਲਈ ਸੀ, ਔਰ 200 ਸਾਲ ਤੱਕ ਇੱਥੇ ਕੋਈ ਵੀ ਪ੍ਰਚਾਰਕ, ਕੋਈ ਵੀ ਚੈਨਲ ਨਹੀਂ ਇੱਥੇ ਪਹੁੰਚਿਆ। ਇਹ ਤੁਹਾਡੇ ਸਹਿਯੋਗ ਸਦਕਾ ਜੇ ਸਿੱਖ ਚੈਨਲ ਵਰਲਡ ਦੇ ਵਿੱਚ ਪਹਿਲਾ ਚੈਨਲ ਹੈ, ਅਤੇ ਸਭ ਤੋਂ ਪਹਿਲੇ ਕੰਮ ਵੀ ਸਿੱਖ ਚੈਨਲ ਹੀ ਕਰਦਾ ਹੈ, ਚਾਹੇ ਉਹ ਗ੍ਰੀਸ ਦੀ ਧਰਤੀ 'ਤੇ ਹੋਵੇ 60,000 ਰਿਫਿਊਜੀ, ਚਾਹੇ ਉਹ ਕੀਨੀਆ ਹੋਵੇ, ਚਾਹੇ ਉਹ ਅਰਜਨਟੀਨਾ ਹੋਵੇ, ਚਾਹੇ ਉਹ ਇੰਡੀਆ ਹੋਵੇ। ਪਿੰਡ ਕੋਠੇ ਅਮਰਪੁਰਾ ਸਰਦਾਰ ਦਰਸ਼ਨ ਸਿੰਘ ਦਾ ਘਰ, ਚਾਹੇ ਕਿਸਾਨਾਂ ਨੂੰ ਪੈਸੇ ਦੇਣ ਦਾ ਕੰਮ ਹੋਵੇ, ਚਾਹੇ ਨੇਪਾਲ ਦੀ ਧਰਤੀ 'ਤੇ ਜਦੋਂ ਪਚਾਲਾ ਸੀ 60-70 ਘਰ ਬਣਾ ਕੇ ਦਿੱਤੇ ਸੀ, ਅੱਜ ਵੀ ਨੇਪਾਲ ਦੀ ਧਰਤੀ ਦੇ ਉੱਤੇ ਵਰਲਡ ਦੇ ਵਿੱਚ ਸਭ ਤੋਂ ਪਹਿਲਾਂ ਸਿੱਖ ਚੈਨਲ 'ਤੇ ਪਹਿਲਾਂ ਪਹੁੰਚ ਕੇ, ਇਹ ਜਿਹੜੇ ਊੜਾੜਾ ਨਹੀਂ ਸੀ ਜਾਣਦੇ, ਜਿਨ੍ਹਾਂ ਨੂੰ ਪਤਾ ਨਹੀਂ ਸੀ ਕਿ ਪੰਜਾਬੀ ਨਾਮ ਕੀ ਹੈ, ਚੀਜ਼ ਕੀ ਆ, ਉਹਨਾਂ ਨੂੰ ਪੰਜਾਬੀ ਦੇ ਉੱਤੋਂ ਗੁਰੂ ਪਿਆਰੇ, ਛੋਟੀ ਜਿਹੀ ਗੱਲ ਨਹੀਂ ਕਿ ਪੰਜਾਂ ਬਾਣੀਆਂ ਦੇ ਨਾਂ ਆਉਣੇ, ਦਸਾਂ ਗੁਰੂਆਂ ਦੇ ਨਾਂ ਆਉਣੇ, ਚੌਂ ਸਾਹਿਬਜ਼ਾਦਿਆਂ ਦੇ ਨਾਂ ਆਉਣੇ, ਪੰਜਾਂ ਪਿਆਰਿਆਂ ਦੇ ਨਾਂ ਆਉਣੇ ਗੁਰੂ ਪਿਆਰਿਓ, ਇਹ ਸਿੱਖ ਚੈਨਲ ਦਾ ਚਮਤਕਾਰ ਨਹੀਂ ਅਤੇ ਹੋਰ ਕੀ ਹੈ। ਅਰਦਾਸ ਕਰਿਆ ਕਰੋ ਸਿੱਖ ਚੈਨਲ ਇਸੇ ਤਰ੍ਹਾਂ ਰਾਤ ਦਿਨ ਸਿੱਖੀ ਦੀ ਸੇਵਾ ਕਰੇ 24 ਆਵਰ। ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਤੁਸਾਂ ਦੇਖਣਾ ਅੱਜ 13 ਤਰੀਕ ਹੈ, ਅੱਜ ਤੋਂ 10-12 ਦਿਨਾਂ ਦੇ ਬਾਅਦ 25 ਤਰੀਕ ਨੂੰ ਜਦੋਂ ਇੱਥੇ ਗੁਰਦੁਆਰੇ ਜਿੱਥੇ ਖੜ੍ਹੇ ਹਾਂ ਭੋਗ ਪੈਣਗੇ, ਅਤੇ ਵਰਲਡ ਦੇ ਵਿੱਚ ਵੇਖਣਾ ਨਾ ਭੁੱਲਣਾ, ਇਹੀ ਬੱਚੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਬਾਬਾ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਬੇਟਾ ਅਰਦਾਸ ਜਾਣਦੀ ਆ? ਜਾਣਦੇ ਹੈ, ਅਤੇ ਅਰਦਾਸ ਤੋਂ ਪਹਿਲਾਂ ਵੀ ਔਰ ਜਿਹੜਾ ਬਾਅਦ ਦੇ ਵਿੱਚ ਦੋਹਰਾ ਵੀ ਪੜੀਦਾ, ਦੋਹਰਾ ਵੀ ਆਤਾ ਹੈ। ਦੋਹਰਾ ਇੱਕ ਵਾਰ ਪੜ੍ਹ ਕੇ ਸੁਣਾ ਦੇ ਉੱਚੀ, ਸਾਰੇ ਹੱਥ ਜੁੜ ਕੇ ਖੜੇ ਹੋਣਾ। ਅੱਗਿਆ ਭਈ ਅਕਾਲ ਕੀ ਤਬੇ ਚਲਾਇਓ, ਪੰਥ ਸਭ ਸਿਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਹ ਕੇ ਦੇ, ਜੋ ਪ੍ਰਭੂ ਕੋ ਮਿਲ ਬੋ ਛੇ, ਖੋਜ ਸਬਦ ਸੇ ਲੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲੇਂਗੇ, ਬਚੇ ਸਰਨ ਜੋ ਹੋਏ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੇ ਉਤਰੇ ਪਾਰ, ਜੋ ਸਰਦਾ ਕਰ ਸੇ ਬੰਦੇ, ਗੁਰੂ ਪਾਰ ਉਤਾਰਨ ਹਾਰ, ਖੰਡਾ ਜਾ ਕੇ ਹਾਥ ਮੇ, ਕਲੰਗੀ ਸੋਹੇ ਸੀਸ, ਸੋ ਹਮਰੀ ਰੱਛਾ ਸ੍ਰੀ ਕਲੰਗੀਧਰ ਜਗਦੀਸ਼, ਸੋ ਸਭ ਕੀ ਰੱਛਾ ਸ੍ਰੀ ਦਸਮ ਪਿਤਾ ਜਗਦੀਸ਼, ਬੋਲੇ ਸੋ ਨਿਹਾਲ ਸ੍ਰੀ ਅਕਾਲ ਸੋ ਨਿਹਾਲ ਸ੍ਰੀ ਅਕਾਲ, ਖੁਸ਼ੀਆਂ ਦੇ ਜਕਾਰੇ ਬੁਲਾਵੇ, ਨਿਹਾਲ ਹੋ ਜਾਵੇ ਸਤਿ ਸ੍ਰੀ ਅਕਾਲ ਸਮੂਹ।
ਖੁਸ਼ੀ ਦੋ ਸਿੰਘੋ ਰੱਖ ਲਓ ਆਪਣੇ ਸਿੱਖਾਂ ਦੀ ਲਾਜ ਸਮੁੱਚਿਤ ਰੋਗ ਤੋਂ ਸ਼ਹੀਦੋ ਸਿੰਘੋ ਸਰਬੱਤ ਖਾਲਸਾ ਜੀ ਕੋ ਸਤਿ ਸ੍ਰੀ ਅਕਾਲ ਗੁਰਬਰ ਅਕਾਲ ਦੇਖ ਤੇਗ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ